ਰਾਸ਼ਟਰੀ ਰੂਰਲ ਹੈਲਥ ਮਿਸ਼ਨ ਦੇ ਅਧੀਨ ਕੰਮ ਕਰ ਰਹੇ ਮੁਲਾਜ਼ਮਾਂ ਨੂੰ ਪੱਕਾ ਤਾਂ ਨਹੀਂ ਕੀਤਾ ਜਾ ਸਕਦਾ ਪਰ ਉਹਨਾਂ ਨੂੰ ਰੈਗੂਲਰ ਮੁਲਾਜ਼ਮਾਂ ਜਿੰਨੇ ਪੇ ਸਕੇਲ ਦੇਣ ਦੇ ਲਈ ਪੰਜਾਬ ਦੇ ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਕੇਂਦਰੀ ਹੈਲਥ ਮੰਤਰੀ ਡਾਕਟਰ ਹਰਸ਼ ਵਰਧਨ ਨੂੰ ਮਿਲਣ ਦੇ ਲਈ ਦਿੱਲੀ ਰਵਾਨਾ ਹੋ ਗਏ ਨੇ ਇਸ ਗੱਲ ਦਾ ਪ੍ਰਗਟਾਵਾ ਉਹਨਾਂ ਸੰਗਰੂਰ ਵਿਖੇ ਕੀਤਾ ਉਹ ਸੰਗਰੂਰ ਦੇ ਸਰਕਾਰੀ ਹਸਪਤਾਲ ਵਿੱਚ ਨਸ਼ਾ ਛੁਡਾਓ ਕੇਂਦਰ ਦੀ ਨਵੀਂ ਬਣੀ ਇਮਾਰਤ ਦਾ ਉਦਘਾਟਨ ਕਰਨ ਪਹੁੰਚੇ ਸਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਿਹਤ ਮੰਤਰੀ ਨੇ ਕਿਹਾ ਕਿ ਅਗਲੇ ਡੇਢ ਸਾਲ ਵਿੱਚ ਪੰਜਾਬ 'ਚੋਂ ਨਸ਼ਿਆਂ ਦਾ ਬਿਲਕੁਲ ਸਫਾਇਆ ਕਰ ਦਿੱਤਾ ਜਾਏਗਾ ਕੰਮ ਕਰਨਾ ਸ਼ੁਰੂ ਕੀਤਾ ਸਮਾਜਿਕ ਸੰਸਥਾਵਾਂ ਨੇ ਸਾਥ ਦਿੱਤਾ ਪੂਰੀ ਟੀਮ ਜਿਹੜੀ ਹੈ ਡੀਸੀ ਐਸਐਸਪੀ ਸਾਰਿਆਂ ਨੇ ਸਾਥ ਦਿੱਤਾ ਤਾਂ ਹੁਣ ਉਮੀਦ ਹੋ ਗਈ ਕਿ ਅਸੀਂ ਡੇਢ ਸਾਲ ਦੇ ਵਿੱਚ ਹੀ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ ਲੋਕਾਂ ਦਾ ਸਹਿਯੋਗ ਦੇਖ ਕੇ ਅੱਜ ਤੱਕ ਅਸੀਂ ਜਿਹੜਾ ਨਸ਼ਾ ਛੁਡਾਓ ਕੇਂਦਰ ਹੈ ਉਹਦੇ ਵਿੱਚ ਅਸੀਂ 3,68,000 ਲੋਕਾਂ ਦੀ ਓਪੀਡੀ ਕਰ ਚੁੱਕੇ ਹਾਂ ਔਰ 16,000 ਲੋਕਾਂ ਨੂੰ ਅਸੀਂ ਐਡਮਿਟ ਕਰਕੇ ਠੀਕ ਕਰ ਚੁੱਕੇ ਹਾਂ ਔਰ ਘਰੇ ਜਾ ਚੁੱਕੇ ਹੈ ਔਰ ਪਿੰਡਾਂ 'ਚ ਔਰ ਕੈਂਪ ਲਾ ਕੇ ਅਸੀਂ 1,62,000 ਲੋਕਾਂ ਨੂੰ ਅਸੀਂ ਕੈਂਪਾਂ 'ਚ ਚੈੱਕ ਕਰ ਚੁੱਕੇ ਹਾਂ ਅੱਜ ਸਾਡੇ ਕੋਲ 240-45 ਬੰਦੇ ਐਡਮਿਟ ਪੰਜਾਬ ਦੇ ਵਿੱਚ ਹੈ ਔਰ ਸਾਡੇ ਕੰਟਰੋਲ ਦੇ ਵਿੱਚ ਗੱਲ ਹੈ ਐਨਆਰਐਚਐਮ ਦੇ ਜਿਹੜੇ ਵਰਕਰ ਨੇ ਉਹਨਾਂ ਵਾਸਤੇ ਮੈਂ ਅੱਜ ਦਿੱਲੀ ਜਾ ਰਿਹਾ ਅੱਜੀ ਸਾਹ ਪ੍ਰਕਾਸ਼ ਸਿੰਘ ਬਾਦਲ ਵੀ ਗਏ ਸੀਗੇ ਔਰ ਉੱਥੇ ਅਸੀਂ ਇਹਨਾਂ ਕਿਹਾ ਵੀ ਚਲੋ ਅਸੀਂ ਪੱਕੇ ਨਹੀਂ ਕਰ ਸਕਦੇ ਅਸੀਂ ਵਾਅਦਾ ਕੀਤਾ ਕੈਬਨਿਟ 'ਚ ਵੀ ਵਾਅਦਾ ਕੀਤਾ ਔਰ ਉਹਨਾਂ ਨੇ ਸੰਸਥਾਵਾਂ ਨਾਲ ਵੀ ਵਾਅਦਾ ਕੀਤਾ ਸੀ ਅਸੀਂ ਪੇ ਸਕੇਲ ਪੱਕਿਆਂ ਦੇ ਬਰਾਬਰ ਦੇ ਦਿਆਂਗੇ ਉਹ ਸਾਡੇ ਸਰਕਾਰ ਦੇ ਉੱਤੇ 153 ਕਰੋੜ ਦਾ ਜਿਹੜਾ ਵਜ਼ਨ ਪੈਂਦਾ ਹੈ ਉਹ ਅਸੀਂ ਸੈਂਟਰ ਨਾਲ ਗੱਲ ਕਰਕੇ ਅੱਜ ਮੈਂ ਜਾ ਰਿਹਾ ਅਫਸਰਾਂ ਨੂੰ ਉੱਥੇ ਬੁਲਾਇਆ ਅਤੇ ਕੱਲ੍ਹ ਛੁੱਟੀ ਵੀ ਹੈ ਮੰਗਲਵਾਰ ਤਾਂ ਹਰਸ਼ਵਰਧਨ ਜੀ ਨੂੰ ਮਿਲ ਕੇ ਅਤੇ ਉਹ ਕਰਕੇ ਅਸੀਂ ਉਹ ਵੀ ਹੱਲ ਕਰ ਦਿਆਂਗੇ ਖਬਰਾਂ ਦੀ ਦੁਨੀਆ ਵਿੱਚ ਆਓ ਸਾਡੇ ਨਾਲ ਕਦੇ ਵੀ ਕਿਤੇ ਵੀ ਜੁੜੋ ਆਪਾਂ ਮਿਲਾਂਗੇ ਫੇਸਬੁੱਕ ਤੇ ਅਸੀਂ ਦਿਖਾਂਗੇ ਯੂਟਿਊਬ ਤੇ ਸਾਨੂੰ ਫੋਲੋ ਕਰੋ ਟਵਿੱਟਰ ਤੇ ਖਬਰਾਂ ਨਾਲ ਜੁੜੇ ਰਹੋ ਦਿਨ ਰਾਤ